ਉਹ ਸਾਲ 21ਵੇਂ ਜਵਾਨੀ ਵਾਲੀ ਰੁੱਤ ਖਾ ਗਿਆ ਵੇ ਨਿੱਤ ਰੋਂਦੀ ਮਾਮਾ ਜਿਨ੍ਹਾਂ ਦੇ ਤੂੰ ਪੁੱਤ ਖਾ ਗਿਆ। ਲਓ ਜੀ ਮੈਂ ਓਂਕਾਰ ਸੰਧੂ ਫਿਰ ਤੋਂ ਹਾਜ਼ਰ ਹਾਂ ਨਸ਼ਾ ਖਿਲਾਫ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਮੈਂ ਇਸ ਵੀਡੀਓ ਵਿੱਚ ਮਾਮਾ ਦਾ ਦਰਦ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ ਨਸ਼ਿਆਂ ਖਿਲਾਫ ਅਤੇ ਉਹਨਾਂ ਦੇ ਕੁਝ ਸਵਾਲ ਨੇ। ਉਮੀਦ ਕਰਦਾ ਹਾਂ ਵੱਧ ਤੋਂ ਵੱਧ ਸ਼ੇਅਰ ਕਰੋਗੇ। ਵੇ ਜੀ ਦੀਆਂ ਅੱਖਾਂ ਦਾ ਵੇ ਤੂੰ ਤਾਰਾ ਖੋਲਿਆ ਪਲਾਂ ਵਿੱਚ ਜਾਗੇ ਉੱਥੋਂ ਸਾਰਾ ਖੋਲਿਆ। ਜੀ ਦੀਆਂ ਅੱਖਾਂ ਦਾ ਵੇ ਤੂੰ ਤਾਰਾ ਖੋਲਿਆ ਪਲਾਂ ਵਿੱਚ ਜਾਗੇ ਉੱਥੋਂ ਸਾਰਾ ਖੋਲਿਆ। ਬੁਢਾਪੇ ਦਾ ਤੂੰ ਕੱਲਾ ਵੇ ਸਹਾਰਾ ਖੋਲਿਆ ਮਾਂ ਦੇ ਕੋਲੋਂ ਪੁੱਤ ਹੈ ਪਿਆਰਾ ਖੋਲਿਆ। ਹੁਣ ਰੁਲਦੀ ਹੈ ਵਿਹੜੇ ਉਹ ਸ਼ਰੀਕਾਂ ਦੇ ਹੁਣ ਰੁਲਦੀ ਹੈ ਵਿਹੜੇ ਉਹ ਗੈਰਾਂ ਦੇ ਪੁੱਛਦਾ ਨਾ ਕੋਈ ਹਾਲ ਨਹੀਂ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਮਾਂ ਤੈਨੂੰ ਪੁੱਛਦੀ ਸਵਾਲ ਨਹੀਂ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਕਿਵੇਂ ਖਾ ਗਿਆ ਤੂੰ ਉਹਦਾ ਲਾਲ ਨਹੀਂ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਮਾਂ ਤੈਨੂੰ ਪੁੱਛਦੀ ਸਵਾਲ ਨਹੀਂ। ਵੇ ਦੱਸ ਕਿੱਥੋਂ ਕਿੱਥੋਂ ਹੋ ਕੇ ਤੂੰ ਪੰਜਾਬ ਪਹੁੰਚਿਆ ਵੇ ਦੱਸ ਕੱਲਾ ਕੱਲਾ ਗੱਭਰੂ ਤੂੰ ਕਿਵੇਂ ਨੌਂਚਿਆ। ਵੇ ਦੱਸ ਕਿੱਥੋਂ ਕਿੱਥੋਂ ਹੋ ਕੇ ਤੂੰ ਪੰਜਾਬ ਪਹੁੰਚਿਆ ਵੇ ਦੱਸ ਕੱਲਾ ਕੱਲਾ ਗੱਭਰੂ ਤੂੰ ਕਿਵੇਂ ਨੌਂਚਿਆ। ਵੇ ਕੱਲੀ ਸਰਕਾਰਾਂ ਸਾਨੂੰ ਵੇਚਦੀਆਂ ਬਾਰਡਰਾਂ 'ਤੇ ਕੱਲੀ ਸਰਕਾਰਾਂ ਸਾਡੇ ਵੇਚਦੇ ਜ਼ਮੀਰ ਜਾਂ ਆਰਮੀ ਵੀ ਰਲੀ ਨਾਲ ਨਹੀਂ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਮਾਂ ਤੈਨੂੰ ਪੁੱਛਦੀ ਸਵਾਲ ਨਹੀਂ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਕਿਵੇਂ ਖਾ ਗਿਆ ਤੂੰ ਉਹਦਾ ਲਾਲ ਨਹੀਂ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਮਾਂ ਤੈਨੂੰ ਪੁੱਛਦੀ ਸਵਾਲ ਨਹੀਂ। ਵੇ ਸਾਲ 21ਵੇਂ ਜਵਾਨੀ ਵਾਲੀ ਰੁੱਤ ਖਾ ਗਿਆ ਹੁਣ ਨਿੱਤ ਰੋਂਦੀ ਮਾਮਾ ਜਿਨ੍ਹਾਂ ਦੇ ਤੂੰ ਪੁੱਤ ਖਾ ਗਿਆ। ਵੇ ਸਾਲ 21ਵੇਂ ਜਵਾਨੀ ਵਾਲੀ ਰੁੱਤ ਖਾ ਗਿਆ ਹੁਣ ਨਿੱਤ ਰੋਂਦੀ ਮਾਮਾ ਜਿਨ੍ਹਾਂ ਦੇ ਤੂੰ ਪੁੱਤ ਖਾ ਗਿਆ। ਵੇ ਦੱਸ ਤੋੜ ਤੇਰੀ ਕਿਵੇਂ ਟੀਕਿਆਂ 'ਤੇ ਲੈ ਕੇ ਆਉਂਦੀ ਤੋੜ ਤੇਰੀ ਕਿਵੇਂ ਟੀਕਿਆਂ 'ਤੇ ਲੈ ਕੇ ਆਉਂਦੀ ਕਿਵੇਂ ਬੁਣਦਾ ਤੂੰ ਹੁੰਦਾ ਜਾਲ ਨਹੀਂ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਮਾਂ ਤੈਨੂੰ ਪੁੱਛਦੀ ਸਵਾਲ ਨਹੀਂ ਟੀਕਿਆਂ ਵੇ ਟੀਕਿਆਂ ਵੇ ਟੀਕਿਆਂ ਕਿਵੇਂ ਖਾ ਗਿਆ ਤੂੰ ਉਹਦਾ ਲਾਲ ਨਹੀਂ। ਉਹ ਕਹਿੰਦੀ ਇੱਕ ਗੱਲ ਮੰਨ ਮੇਰੀ ਪੁੱਤ ਬਣ ਕੇ ਸੰਧੂ ਵਾਂਗੂ ਖੜਜੀ ਨਾ ਬੁੱਤ ਬਣ ਕੇ। ਉਹ ਇੱਕ ਗੱਲ ਸੁਣ ਮੇਰੀ ਪੁੱਤ ਬਣ ਕੇ ਚੁੱਪ ਹੋ ਕੇ ਖੜਜੀ ਨਾ ਬੁੱਤ ਬਣ ਕੇ। ਵੇ ਸਭ ਮਾਮਾ ਤੈਨੂੰ ਅਰਜਾਂ ਗੁਜ਼ਾਰਦੀ ਵੇ ਹੜਾ ਹੜਾ ਤੈਨੂੰ ਅਰਜਾਂ ਗੁਜ਼ਾਰਦੀ ਅੱਜ ਹੀ ਤੂੰ ਛੱਡ ਮੇਰਾ ਇਹ ਪੰਜਾਬ ਨੀ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਮਾਂ ਤੈਨੂੰ ਪੁੱਛਦੀ ਸਵਾਲ ਨੀ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਕਿਵੇਂ ਖਾ ਗਿਆ ਤੂੰ ਉਹਦਾ ਲਾਲ ਨੀ ਚਿੱਟਿਆ ਵੇ ਚਿੱਟਿਆ ਵੇ ਚਿੱਟਿਆ ਮਾਂ ਤੈਨੂੰ ਪੁੱਛਦੀ ਸਵਾਲ ਨੀ।